ਇਹ ਜੀ ਕਤਰ ਦੋਹਾ 'ਚ ਮੌਜੂਦ ਹਾਂ, ਇੱਥੇ ਮੈਟਰੋ ਟ੍ਰੇਨ ਦਾ ਤੁਹਾਨੂੰ ਰਿਵਿਊ ਕਰਵਾਉਂਦੇ ਹਾਂ ਜਨਾਬ। ਹੈ ਸਲਾਮ ਅਲੈਕੁਮ ਜੀ, ਅੱਜ ਡਿਸਾਈਡ ਕੀਤਾ ਕਿ ਮੈਟਰੋ ਜਿਹੜਾ ਨਾ ਉਹਦਾ ਐਕਸਪੀਰੀਅੰਸ ਕੀਤਾ ਜਾਵੇਗਾ ਕਿ ਕਤਰ 'ਚ ਕਿੱਥੇ ਕਿੱਥੇ ਮੈਟਰੋ ਜਾਂਦੀ ਔਰ ਕਿਸ ਤਰੀਕੇ ਦੇ ਨਾਲ। ਮੈਨੂੰ ਵੀ ਆਈਡੀਆ ਕੋਈ ਨਹੀਂ ਔਰ ਮੇਰਾ ਵੀ ਫਸਟ ਐਕਸਪੀਰੀਅੰਸ, ਅਗਲੇ ਦਿਨ ਮੈਂ ਗਿਆ ਵਾਂ ਸਿਰਫ ਔਰ ਸਿਰਫ ਵੀਡੀਓ ਬਣਾ ਕੇ ਆ ਗਿਆ ਵਾਂ। ਨਾਲੇ ਅਸੀਂ ਮੈਟਰੋ ਸਟੇਸ਼ਨ 'ਤੇ ਆ ਗਏ ਹਾਂ, ਇੱਥੋਂ ਜਨਾਬ ਐਵੇਂ ਦੀ ਪਈ ਇੱਥੇ ਨੈਸ਼ਨਲ ਮਿਊਜ਼ੀਅਮ, ਯਾਨੀ ਕਿ ਜਿੱਥੇ ਜਾਣਾ ਹੈ ਇਸ ਟਾਈਮ ਨੈਸ਼ਨਲ ਮਿਊਜ਼ੀਅਮ 'ਚ ਹਾਂ। ਇਹ ਜੀ ਅਸੀਂ ਇਹ ਮੈਟਰੋ ਸਟੇਸ਼ਨ 'ਚ ਇੰਟਰ ਹੋ ਰਹੇ ਹਾਂ, ਇੱਥੇ ਆ ਗਏ ਅੰਦਰ। ਔਰ ਅੰਦਰ ਜਾਣਾ ਕਿੱਧਰ ਇਹ ਵੇਖ ਲੈਂਦੇ ਹਾਂ ਪਹਿਲਾਂ। ਪਹਿਲੇ ਨੰਬਰ 'ਤੇ ਕਾਰਡ ਲੈਣਾ ਪੈਣਾ, ਕਾਰਡ ਲੈ ਕੇ ਇਹਨਾਂ 'ਤੇ ਫਿਰ ਵੇਖਦੇ ਹਾਂ ਕਿ ਕਿੱਧਰ ਜਾਣਾ ਕਿੱਧਰ ਨਹੀਂ। ਔਰ ਇਹ ਜਨਾਬ ਇੱਥੇ ਆਉਣਾ, ਆ ਕੇ ਅਤੇ ਇੱਥੇ ਇਹਦੇ 'ਤੇ ਹੱਥ ਲਾਉਣਾ, ਹੱਥ ਲਾਇਆ ਉਹਦੇ 'ਤੇ ਲਿਖਿਆ ਡੇ ਪਾਸ। ਅਗਰ ਤੁਹਾਨੂੰ ਡਿਫਰੈਂਟ ਲੇਕਿਨ ਮੈਨੂੰ ਡੇ ਪਾਸ ਹੀ ਚਾਹੀਦੀ ਹੈ, ਠੀਕ ਹੈ। ਇੱਥੇ ਉਹਨੇ ਕਿਹਾ ਕਿੰਨੇ ਬੰਦੇ ਹੋ, ਠੀਕ ਹੈ। ਮੈਂ ਅਡਲਟ 21 ਹਾਂ, ਸਹੀ ਹੋ ਗਿਆ। ਅਤੇ ਉਹਨੇ ਲਿਖਿਆ 6 ਰਿਆਲ ਨੇ, ਹੁਣ ਮੈਂ 6 ਰਿਆਲ ਓਕੇ ਪੇ, ਠੀਕ ਹੈ। ਪੇ ਕਰਕੇ ਅਤੇ ਫਿਰ ਇੱਥੋਂ ਅੰਦਰ ਖਿੱਚੇ, ਉਹਨੇ 5 ਰੁਪਏ ਲੈ ਗਈ ਹੈ, ਇਹ ਹੁਣ 1 ਰੁਪਈਆ ਲੈ ਗਿਆ। ਹੁਣ ਟਿਕਟ ਜਿਹੜੀ ਇਹਨੇ ਥੱਲੇ ਛੱਡ ਛੱਡਣੀ ਹੈ, ਠੀਕ ਹੈ। ਇਹ ਐਵੇਂ ਦੇ ਟਿਕਟ, ਇਹ ਟਿਕਟ ਆ ਗਈ ਸਾਡੀ, ਇਹ ਸਾਡੀ ਟਿਕਟ ਆ ਗਈ ਹੈ। ਇਹ ਹੁਣ ਜਿਹੜੀ ਸਾਡੀ ਟਿਕਟ ਹੈ ਨਾ, ਇਹ ਡੇ ਪਾਸ ਹੈ, ਯਾਨੀ ਕਿ ਰਾਤੀ 12 ਵਜੇ ਤੱਕ ਮੈਂ ਇਸੇ ਸੇਮ ਨੂੰ ਯੂਜ਼ ਕਰ ਸਕਣਾ ਵਾਂ। ਅੱਗੇ ਆ ਜਾਵੋ, ਇੱਧਰ ਬਾਕੀ ਵੀ ਹੈ ਸਾਰਾ ਕੁਛ ਪੇ ਆਵੇ ਬਾਹਰ ਵੱਲ। ਇਹ ਜਨਾਬੇ ਵਾਲੀ ਇੱਥੋਂ ਅਸੀਂ ਨਿਕਲ ਕੇ ਇੱਧਰ ਚੱਲੇ ਹਾਂ ਅਤੇ ਇੱਧਰੋਂ ਆ ਰਹੇ ਨੇ ਔਰ ਇੱਧਰੋਂ ਜਨਾਬ ਜਾਣ ਦਾ ਸਾਬਕਾ ਆਵੇ। ਅਤੇ ਸਾਡੇ ਕੋਲ ਮੈਟਰੋ ਚੜਕ ਕਾਰਡ ਹੈ, ਇਹਨੂੰ ਇੱਥੇ ਆ ਕੇ ਇੱਥੇ ਐਪ 'ਤੇ ਜਗ੍ਹਾ ਬਣੀ ਹੈ, ਵਿੰਦੇ ਪਏ ਇਹ ਜਗ੍ਹਾ ਬਣੀ ਹੈ, ਉੱਤੇ ਆ ਕੇ ਇੰਝ ਕੀਤਾ, ਖੁੱਲ੍ਹ ਕੇ ਦਰਵਾਜ਼ਾ, ਇਹ ਜੋ ਅੰਦਰ ਆ ਗਿਆ ਸੀ। ਡਾਇਰੈਕਸ਼ਨ ਉਹਨਾਂ ਦਿੱਤੀ ਹੈ ਕਿ ਮਜ਼ੀਦ ਥੱਲੇ ਜਾਓ, ਇੱਥੇ ਉਹਨਾਂ ਡਾਇਰੈਕਸ਼ਨ ਦਿੱਤੀ ਹੈ ਅੰਦਰ ਖਿਆਨ ਦੀ ਹੈ ਅਤੇ ਜਾਣ ਦੀ ਪਤਾ ਨਹੀਂ ਕਿੱਧਰ ਹੈ, ਇੱਧਰ ਉੱਧਰ ਜਾਣਾ ਵੀ। ਅੱਛਾ, ਯਾਨੀ ਯਹਾਂ ਸੇ ਮੁਸ਼ਰਫ ਜਾਊਂ, ਉਸਕੇ ਬਾਅਦ ਮੈਂ ਜਹਾਂ ਜਾਣਾ ਹੈ, ਉਸਕੇ ਬਾਅਦ ਫਿਰ ਵਾਪਸ ਮੁਸ਼ਰਫ ਮੈਂ ਆ ਜਾਊਂ। ਅੱਛਾ, ਪਹਿਲੇ ਮੈਂ ਯਾਨੀ ਕਿ ਯਹਾਂ ਸੇ ਮੁਸ਼ਰਫ ਜਾਊਂ, ਉਸਕੇ ਬਾਅਦ ਮੈਂ ਮੁਸ਼ਰਫ 'ਚ ਜਾ ਕੇ ਜਹਾਂ ਪਰ ਵੀ ਜਾਣਾ ਹੈ। ਲੁਸੇਲ ਜਾ ਸਕਤੇ ਹੋ? ਅੱਛਾ, ਲੁਸੇਲ ਯਹਾਂ ਸੇ ਵੀ ਜਾ ਸਕਤੀ ਹੈ ਨਾ? ਇਹ ਦੇਖੇ ਇੱਧਰ ਲਿਖਾ ਹੈ ਵਰਕ ਏਅਰਪੋਰਟ ਵਗੈਰਾ ਵਗੈਰਾ। ਅੱਛਾ, ਆ ਗਈ ਟ੍ਰੇਨ, ਠੀਕ ਹੈ, ਓਕੇ ਜੀ, ਸ਼ੁਕਰੀਆ। ਠੀਕ ਹੈ ਜੀ, ਟ੍ਰੇਨ ਆ ਗਈ ਹੈ, ਟ੍ਰੇਨ ਥੋੜ੍ਹਾ ਹੀ ਟਾਈਮ ਹੁੰਦਾ ਹੈ, ਦੇਖੋ ਸਹੀ ਹੋ ਗਿਆ। ਇੱਕ ਡਰਾਈਵਰ ਬੈਠਾ ਹੈ ਨਾ, ਡਰਾਈਵਰ ਤੋਂ ਟ੍ਰੇਨ ਲੈ ਅਤੇ ਉਹ ਅੱਗੇ ਬਹਿੰਦਾ ਬੈਠਾ ਤਾਂ ਹੈ ਕੋਈ, ਮੈਂ ਵੇਖ ਕੇ ਆਉਂਦਾ ਇੱਕ ਮਿੰਟ ਜ਼ਰਾ। ਇਹ ਮੈਟਰੋ ਟ੍ਰੇਨ ਜਿਹੜੀ ਹੈ ਡਰਾਈਵਰ ਤੋਂ ਬਗੈਰ ਹੈ ਅਤੇ ਮੈਂ ਸਮਝਣਾ ਪਿਆ ਅੱਗੇ ਕੁਰਸੀਆਂ 2 ਪਈਆਂ, ਸ਼ਾਇਦ ਬੰਦਾ ਕੋਈ ਚਲਾਉਂਦਾ ਪਿਆ ਇਹਨੂੰ, ਲੇਕਿਨ ਅੱਗੇ ਬੰਦਾ ਤਾਂ ਬੈਠੇ ਆ ਲੇਕਿਨ ਐਵੇਂ ਹੀ ਬੈਠੇ ਆ। ਹੁਣ ਮੈਂ ਪੁੱਛਿਆ ਕਿਵੇਂ ਬੈਠਾ, ਉਹਨੇ ਆਖਿਆ ਕੋਈ ਵੀ ਜਾ ਕੇ ਪਵੇ, ਤੁਸੀਂ ਵੀ ਜਾ ਕੇ ਬਹਿ ਜਾਵੋ। ਇਹ ਜਨਾਬ ਇੱਧਰ ਨੂੰ ਅੱਗੇ ਟ੍ਰੇਨ ਜਾਂਦੀ ਪਈ, ਤੁਹਾਡੇ ਸਾਹਮਣੇ ਨਜ਼ਰ ਆਉਂਦਾ ਪਿਆ ਪਟਰੀ 'ਤੇ ਟ੍ਰੇਨ ਚੱਲ ਰਹੀ ਹੈ। ਇਹ ਜਨਾਬ ਅਸੀਂ ਪਹੁੰਚ ਗਏ ਹਾਂ ਮੁਸ਼ਹਰੇ ਵਿੱਚ, ਅਸੀਂ ਆਏ ਹਾਂ ਨੈਸ਼ਨਲ ਮਿਊਜ਼ੀਅਮ ਤੋਂ, ਅਸੀਂ ਪਹੁੰਚੇ ਹਾਂ ਅਸੀਂ ਇੱਥੇ ਮੁਸ਼ਹਰੇ ਵਿੱਚ। ਮੁਸ਼ਹਰੇ ਵਿੱਚ ਹੁਣ ਡਿਫਰੈਂਟ ਟ੍ਰੇਨਾਂ ਲੱਗੀਆਂ ਨੇ, ਇੱਧਰ ਵੇਖਦੇ ਪਏ ਇੱਕ ਇੱਕ ਵਕਤ 4 ਟ੍ਰੇਨਾਂ ਲੱਗੀਆਂ ਹੁੰਦੀਆਂ, ਯਾਨੀ ਕਿ 4 ਰੂਟ ਨੇ, 4 ਰੂਟਾਂ ਤੋਂ ਜਨਾਬ ਪੂਰੇ ਕਤਰ ਦੀ ਜਨਾਬ ਸੈਰ ਕਰਾਉਂਦੀਆਂ ਨੇ। ਇਹਨਾਂ ਦਾ ਕੰਮ ਹੁੰਦਾ ਹੈ ਕਿ ਜਨਾਬੇ ਵਾਲੀ ਮੁਖਤਲਿਫ ਰੂਟ, 4 ਰੂਟ ਨੇ, 4 ਰੂਟਾਂ ਤੋਂ ਘੁੰਮਾਉਂਦੀਆਂ ਨੇ। ਬਹਰਹਾਲ ਅਸੀਂ ਜਨਾਬ ਇੱਥੋਂ ਐਗਜ਼ਿਟ ਕਰ ਲਾਂਗੇ ਕਿਉਂਕਿ ਸਭ ਤੋਂ ਪਹਿਲਾਂ ਮੈਂ ਸੂਕ ਵਕਫ ਵਿੱਚ, ਸੂਕ ਵਕਫ ਤੋਂ ਬਾਅਦ ਕੁਰਨੇਸ਼ ਵੇਖ ਕੇ ਫਿਰ ਉਸ ਤੋਂ ਬਾਅਦ ਉਹ ਅਗਲਾ ਰੂਟ ਅਖਤਿਆਰ ਕਰਾਂਗੇ। ਬਹਰਹਾਲ ਹੁਣ ਵਾਸਤੇ ਨਾਜ਼ਰੀਨ ਇੰਨੇ ਹੀ, ਆਪਣਾ ਅਤੇ ਆਪਣੇ ਪਿਆਰਿਆਂ ਦਾ ਖਿਆਲ ਰੱਖਿਆ ਜੇ, ਦੁਆਵਾਂ ਜੇ ਆਪਣੇ ਭਰਾ ਨੂੰ ਯਾਦ ਰੱਖਿਆ ਜੇ। ਅੱਲਾਹ ਹਾਫਿਜ਼।